ਮਿਸੇ ਪਰੌਂਠੇ ਬਣਾਉਣ ਲਈ ਈਜ਼ੀ ਰੈਸਿਪੀ। ਸਭ ਤੋਂ ਪਹਿਲਾਂ ਇੱਕ ਪਿਆਜ਼, ਥੋੜ੍ਹਾ ਜਿਹਾ ਅਦਰਕ ਅਤੇ ਧਨੀਆ ਨੂੰ ਬਰੀਕ ਬਰੀਕ ਕੱਟ ਲਓ। ਤੁਸੀਂ ਵਿੱਚ ਪਾਲਕ ਅਤੇ ਮੇਥੀ ਵੀ ਐਡ ਕਰ ਸਕਦੇ ਹੋ, ਉਹ ਵੀ ਬਰੀਕ ਬਰੀਕ ਕੱਟ ਲਓ। ਅੱਜ ਅਸੀਂ ਕੁਛ ਲੈਫਟ ਓਵਰ ਦਾਲ ਐਂਡ ਸਬਜ਼ੀ ਯੂਜ਼ ਕਰਾਂਗੇ। ਸਬਜ਼ੀ ਅਤੇ ਦਾਲ ਨੂੰ ਇੱਕ ਬਲੈਂਡਰ ਦੇ ਵਿੱਚ ਪਾ ਲਓ ਅਤੇ ਉਸ ਨੂੰ ਬਲੈਂਡ ਕਰ ਲਓ ਚੰਗੀ ਤਰ੍ਹਾਂ। ਇੱਕ ਬੋਲ ਦੇ ਵਿੱਚ 2.5 ਕੱਪ ਆਟਾ ਅਤੇ 1.5 ਕੱਪ ਬੇਸਨ ਲਓ। ਉਹਦੇ ਵਿੱਚ ਤੁਸੀਂ ਆਪਣੀਆਂ ਕੱਟੀਆਂ ਹੋਈਆਂ ਸਬਜ਼ੀਆਂ ਐਡ ਕਰੋ। ਉਹਦੇ ਵਿੱਚ ਫਿਰ ਲੂਣ, ਮਿਰਚ, ਜੀਰਾ ਵਗੈਰਾ ਪਾਓ ਆਪਣੇ ਸਵਾਦ ਅਨੁਸਾਰ। ਉਸ ਤੋਂ ਬਾਅਦ ਉਹਦੇ ਵਿੱਚ ਬਲੈਂਡਡ ਕੀਤੀਆਂ ਹੋਈਆਂ ਦਾਲਾਂ ਸਬਜ਼ੀਆਂ ਐਡ ਕਰ ਦਿਓ। ਮੇਕ ਸ਼ੋਰ ਪਾਣੀ ਨਹੀਂ ਐਡ ਕਰਨਾ, ਨਹੀਂ ਤਾਂ ਆਟਾ ਬਹੁਤ ਪਤਲਾ ਹੋ ਜਾਵੇਗਾ। ਇਸ ਨੂੰ ਸਲੋ ਸਪੀਡ ਦੇ ਉੱਤੇ ਗੁੰਨ ਲਵੋ। ਜੇ ਆਟਾ ਜ਼ਿਆਦਾ ਪਤਲਾ ਹੋਵੇ ਤਾਂ ਉਹਨੂੰ ਥੋੜ੍ਹਾ ਸੁੱਕਾ ਆਟਾ ਯੂਜ਼ ਕਰਕੇ ਹੋਰ ਗੁੰਨ। ਪੇੜੇ ਕਰਕੇ ਬੇਲ ਲਓ ਅਤੇ ਤਵੇ 'ਤੇ ਪਾ ਦਿਓ। ਉਸ ਤੋਂ ਬਾਅਦ ਬਟਰ ਦੇ ਨਾਲ ਦੋਨਾਂ ਸਾਈਡਾਂ ਤੋਂ ਚੁੱਪੜ ਕੇ ਸੇਕ ਲਵੋ। ਪਰਾਂਠੇ ਦੇ ਉੱਤੇ ਬਟਰ ਜਾਂ ਮੱਖਣੀ ਪਾ ਕੇ ਇੰਜੋਏ ਕਰੋ।